ਅੱਜ ਅਸੀਂ ਬਣਾਵਾਂਗੇ ਜੀ ਛੱਲੀਆਂ, ਉਹ ਵੀ ਥੋੜੇ ਵੱਖਰੇ ਜਿਹੇ ਤਰੀਕੇ ਦੇ ਨਾਲ। ਸਟੀਮ ਵਾਲੀਆਂ ਛੱਲੀਆਂ ਪਰ ਬਣਾਵਾਂਗੇ ਅੱਗ ਤੇ। ਚਲੋ ਵੀਡੀਓ ਕਰਦੇ ਹਾਂ ਸ਼ੁਰੂ, ਆ ਜਾਓ ਫਿਰ। ਸਭ ਤੋਂ ਪਹਿਲਾਂ ਮਾਰਕੀਟ ਤੋਂ ਛੱਲੀਆਂ ਲੈ ਆਇਓ, ਇਹ ਈਜ਼ਲੀ ਮਿਲ ਜਾਣੀਆਂ। ਹੁਣ ਸਮਰ ਦਾ ਸੀਜ਼ਨ ਆ, ਗਰਮੀਆਂ ਦਾ ਮੌਸਮ ਆ, ਅਤੇ ਗਰਮੀ ਦੇ ਮੌਸਮ ਦੇ ਵਿੱਚ ਉੱਦਾਂ ਵੀ ਮਿਲ ਜਾਂਦੀਆਂ ਛੱਲੀਆਂ। ਅਤੇ ਛੱਲੀ ਨੂੰ ਮਾੜਾ ਜਿਹਾ ਇੱਦਾਂ ਛਿੱਲ ਕੇ ਅਤੇ ਇਹਦੇ ਵਿੱਚ ਇੱਦਾਂ ਅੰਗੂਠਾ ਖੋਦ ਕੇ ਦੇਖ ਲੈਣਾ ਕਿ ਦਾਣੇ ਕੱਚੇ ਹੋਣ। ਪੱਕੀਆਂ ਛੱਲੀਆਂ ਮਿਲ ਜਾਂਦੀਆਂ, ਫਿਰ ਉਹਦਾ ਸਵਾਦ ਜਿਹਾ ਨਹੀਂ ਰਹਿੰਦਾ, ਦਾਣਾ ਕੱਚਾ ਸਖਤ ਜਿਹਾ ਰਹਿੰਦਾ ਦਾਣਾ, ਅਤੇ ਫਿਰ ਉਹਦਾ ਮਜ਼ਾ ਨਹੀਂ ਆਉਂਦਾ। ਇੱਕ ਨਿੰਬੂ ਲੈ ਲੈਣਾ, ਉਹਨੂੰ ਕੱਟ ਲਾਂਗੇ, ਅਤੇ ਇੱਕ ਥੋੜ੍ਹਾ ਕਾਲਾ ਨਮਕ, ਬਲੈਕ ਸਾਲਟ, ਇਹਨੂੰ ਅੱਗ ਦੇ ਉੱਤੇ ਪਕਾਵਾਂਗੇ। ਅਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਾਂ ਇਹਨੂੰ ਇਹਦੇ ਖੱਗੇ ਜਿਹੜਾ ਇਹਦਾ ਛਿਲਕਾ ਰਿਹਾ ਇਹਨੂੰ ਲਾਹਣਾ ਨਹੀਂ, ਇਹਨੂੰ ਇੱਦਾਂ ਹੀ ਰੱਖ ਕੇ ਪਕਾਵਾਂਗੇ। ਇਹਨੂੰ ਇੱਦਾਂ ਹੀ ਰੱਖ ਕੇ ਪਕਾਵਾਂਗੇ। ਨੂੰ ਇੱਦਾਂ ਹਿਲਾਉਂਦੇ ਰਹਾਂਗੇ ਥੋੜ੍ਹਾ ਥੋੜ੍ਹਾ। ਇਹਦੇ ਨਾਲ ਹੋਏਗਾ ਕਿ ਇਹਦੇ ਛਿਲਕੇ ਨਾ ਲਾਉਣ ਦਾ ਫਾਇਦਾ ਇਹ ਹੈ ਸਾਨੂੰ ਕਿ ਜਿਹੜੇ ਛਿਲਕਿਆਂ ਦੇ ਵਿੱਚ ਨਮੀ ਹੁੰਦੀ ਆ, ਥੋੜ੍ਹੀ ਨਮੀ ਹੁੰਦੀ ਆ, ਉਹਦੇ ਨਾਲ ਜਿਹੜੇ ਛੱਲੀ ਦੇ ਦਾਣੇ ਆ ਉਹ ਸਾਡੇ ਪੱਕਣਗੇ, ਅਤੇ ਉਹਦਾ ਜਿਹੜਾ ਫਲੇਵਰ ਆਉਣਾ ਨਾ ਉਹ ਬਹੁਤ ਵਧੀਆ ਆਏਗਾ। ਅਤੇ ਇਹਨੂੰ ਹੌਲੀ ਹੌਲੀ ਇੱਦਾਂ ਹਿਲਾਉਂਦੇ ਰਹਿਣਾ ਆਪਾਂ। ज़्यादा होए तो थोड़ी घट कर लिया। ਥੱਲੇ ਕੋਲੇ ਤਿਆਰ ਆ। ਹੁਣ ਆਪਾਂ ਇਹਨੂੰ ਇੱਦਾਂ ਚੱਕ ਕੇ ਕੋਲਿਆਂ ਦੇ ਉੱਤੇ ਰੱਖ ਦਾਂਗੇ। ਇਹ ਕੋਲਿਆਂ ਦੇ ਉੱਤੇ ਜ਼ਿਆਦਾ ਵਧੀਆ ਬਣਦੀ, ਬਹੁਤ ਵਧੀਆ ਲੱਗਦੀ। ਇਹਨੂੰ ਵੀ ਚੱਕ ਕੇ ਕੋਲਿਆਂ ਦੇ ਉੱਤੇ ਰੱਖ ਦਾਂਗੇ, ਅਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਿਲਾਉਂਦੇ ਰਹਾਂਗੇ। ਜਦੋਂ ਇਹਦੇ ਛਿਲਕੇ ਸੁੱਕ ਜਾਣ ਤੇ ਸਮਝ ਲਓ ਕਿ ਸਾਡੀ ਛੱਲੀ ਜਿਹੜੀ ਆ ਉਹ ਤਿਆਰ ਆ। ਇਹ ਸਟੀਮ ਹੋ ਕੇ ਬਣ ਚੁੱਕੀ ਹੈ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣਾ ਸਾਡੀ ਛੱਲੀ ਜਿਹੜੀ ਪੱਕ ਗਈ ਆ, ਬਣ ਗਈ ਆ। हो गई ਆਪਾਂ ਇਹਨੂੰ ਦੇਖ ਲਾਂਗੇ। ਹੁਣ ਆਪਾਂ ਇੱਕ ਨਿੰਬੂ ਲਵਾਂਗੇ, ਉਹਨੂੰ ਹਾਫ ਵਿੱਚੋਂ ਕੱਟ ਕੇ, ਅਤੇ ਇਹਦੇ ਜਿਹੜੇ ਪੀ ਆ ਉਹਨਾਂ ਨੂੰ ਥੋੜ੍ਹਾ ਜਿੱਦਾਂ ਕਰਕੇ ਬਾਹਰ ਕੱਢ ਦਾਂਗੇ, ਜੀ ਜਿਹੜੇ ਸਾਫ਼ ਹੋ ਜਾਣੇ ਆ। ਫਿਰ ਨਮਕ ਲਾ ਕੇ ਥੋੜ੍ਹਾ ਜਿੱਦਾਂ ਕਰਕੇ ਨਮਕ ਲੱਗ ਜਾਏਗਾ, ਫਿਰ ਆਪਣੀ ਛੱਲੀ ਦੇ ਉੱਤੇ ਅਸੀਂ ਇੱਦਾਂ ਕਰਕੇ ਲਾ ਦਾਂਗੇ। ਐਵੇਂ ਹੀ ਅਸੀਂ ਦੂਸਰੀ ਨੂੰ ਲਾ ਲਾਂਗੇ। ਇਹਦੇ ਵੱਲ ਨਾ ਧਿਆਨ ਦਿਓ, ਇਹ ਸੜ ਗਈ ਥੋੜ੍ਹੀ। ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅਤੇ ਘੰਟੀ ਵਾਲਾ ਬਟਨ ਦਬਾਉਣਾ ਨਾ ਭੁੱਲਿਓ।